ਵੀ ਦੋ ਥਾਂ ਤਾਂ ਮੇਖਾਂ ਕੱਢ ਕੇ ਲਾਤਾ ਪੈਂਚਰ ਜਾ। ਤੀਜੀ ਮੇਖ ਰਹਿੰਦੀ ਹੈ ਕੱਢਣ ਵਾਲੀ, ਵੀ ਚੱਲ ਦਿਖਾ ਦਾਂਗੇ ਤੁਹਾਨੂੰ। ਆਹ ਮੇਖਾਂ ਨਿਕਲੀਆਂ ਨੇ 2 ਤੇ ਤੀਜੀ ਆ ਸੀ ਇਹਨਾਂ ਨਾਲ ਦੀ। 2 ਮੇਖਾਂ ਨਿਕਲੀਆਂ ਨੇ। ਆਹ ਇੱਕ ਆਪਣਾ ਆਹ ਇਹਦੀ ਆ ਬਿਜਲੀ ਲੰਘਾ ਕੇ ਆਉਂਦਾ ਪੈਂਚਰ ਜਿਹਾ ਆਪਣਾ। ਪਹਿਲਾਂ ਮੇਖਾਂ ਕੱਢ ਕੇ ਇਹਦੇ ਨਾਲ ਸਮਾਰ ਕੇ ਤਾਂ ਹੋਲ ਨੂੰ ਮਾਰ ਕੇ ਚੰਗੀ ਤਰ੍ਹਾਂ ਸਪੇਸ ਜੀ ਬਣਾ ਲਈ, ਇਹਦੇ ਵਿੱਚ ਜਗ੍ਹਾ ਜੀ ਬਣਾ ਲਈ। ਇਹਦੇ ਵਿੱਚ ਲਾ ਕੇ ਕੁਝ ਨੱਪ ਦੇ ਬਸ। ਇੱਕ ਗਲੂ ਜਿਹਾ ਦਿੱਤਾ ਹੁੰਦਾ ਨਾਲ, ਤੇ ਉਹ ਪੰਪ ਪਿਆ ਛੋਟਾ ਆਪਣਾ ਹਵਾ ਭਰਨ ਨਾਲ। ਉਦੋਂ ਬਾਅਦ ਦੇਖਦੇ ਉਹਦੇ ਨਾਲ ਹਵਾ ਭਰ ਕੇ ਕਿੱਦਾਂ ਬਣਦਾ, ਦੇਖਦੇ ਵੀ ਕਿੱਦਾਂ ਕਾਮਯਾਬ ਹੋਣਾ। ਆ ਲਓ ਜੀ ਆਪਾਂ ਮੇਖਾਂ ਜਿੱਦਾਂ ਲਾਸਟ ਮੇਖ ਵੀ ਕੱਢ ਲਈ। ਹੁਣ ਤੁਹਾਨੂੰ ਦਿਖਾਉਂਦੇ ਆ। ਆਹ ਸੀਗਾ ਨਾਲ ਚੂਹੇ ਨਾਲ ਇੱਦਾਂ ਜਿਹੜਾ ਹੁੰਦਾ। ਤਾਂ ਉਹ ਕਰ ਲਓ। ਇੱਦਾਂ ਇਹਨੂੰ ਵਿਚਾਲੇ ਜੀ ਕਰ ਲਓ। ਵਿਚਾਲੇ ਜੀ ਕਰਕੇ ਉਦੋਂ ਬਾਅਦ ਆ ਗਲੂ ਦਿੱਤਾ ਹੁੰਦਾ ਨਾਲ, ਇਹਦੇ ਗਲੂ ਇਹਦੇ ਉੱਤੇ ਪਾ ਕੇ ਤੇ ਇਹਦੇ ਵਿੱਚ ਇੱਦਾਂ ਦੱਬ ਦੇਣਾ। ਤੇ ਉਦੋਂ ਬਾਅਦ ਚੂਹਾ ਆਪਦੇ ਆਪਾਂ ਬਾਹਰ ਨਿਕਲਣਾ, ਕਿਉਂਕਿ ਵਿਚਾਲੇ ਆਪਣਾ ਇਹਦਾ ਵਿਚਾਲੇ ਪਾਇਆ ਹੋਇਆ ਹੈਗਾ ਚੂਹਾ ਨਿਕਲਣ ਵਾਲੇ ਵੱਲ। ਇੰਨੀ ਕੀ ਜਾਣਕਾਰੀ ਸੀ ਤੇ ਸ਼ਾਇਦ ਕਦੇ ਕਿਸੇ ਵੀਰ ਦੀ ਮਦਦ ਹੋ ਜੇ ਇਹਦੇ ਨਾਲ। ਧੰਨਵਾਦ ਜੀ। ਹਾਂਜੀ, ਜਿੱਦਾਂ ਪਹਿਲਾਂ ਵੀਡੀਓ 'ਚ ਤੁਹਾਨੂੰ ਦਿਖਾਇਆ ਸੀਗਾ ਵੀ ਆਪਣਾ ਗੱਡੀ ਪੈਂਚਰ ਹੋ ਗਈ ਜੀ। ਉਹ 40-45 ਮੀਲਾਂ ਦਾ ਉੱਦਾਂ ਹੀ ਲਿਆਇਆ ਸੀਗਾ ਮੈਂ, ਉਹ ਕਿੱਲਾਂ ਲੱਗੀਆਂ ਤੋਂ। ਤੇ ਬਾਅਦ 'ਚ ਦਿਖਾਇਆ ਜੀ ਉਹਨੂੰ ਵੀ ਉਹ ਲੈ ਕੇ ਆਇਆ ਰਸਤੇ 'ਚ ਰੋਕ ਕੇ ਪੈਂਚਰ ਲਾਉਣ ਨੂੰ। ਤੇ ਉਹ ਲਾ ਕੇ ਜੀ ਮੈਂ ਰਾਤ ਨੂੰ ਖੜਾਤੀ ਸੀ ਗੱਡੀ ਦੇ ਸਵੇਰ ਤੱਕ, ਜਿੱਦਾਂ ਉਹ 'ਚ ਹਵਾ ਹੈਗੀ ਸੀਗੀ। ਤੇ ਪੰਪ 'ਤੇ ਜਾਣ ਜੋਗੀ ਮੈਂ ਛੋਟੇ ਪੰਪ ਨਾਲ ਹਵਾ ਭਰ ਲਈ ਸੀ। ਤੇ ਫਿਰ ਮੈਂ ਗੈਸ ਸਟੇਸ਼ਨ ਤੋਂ ਜਾ ਕੇ ਦਾ ਹਵਾ ਫੁੱਲ ਕਰਕੇ ਤੇ ਉਦੋਂ ਬਾਅਦ 1 ਘੰਟੇ ਦੀ ਡਰਾਈਵ ਦੁਬਾਰੇ ਕਰਕੇ ਇੱਥੇ ਆ ਗਿਆ ਸੀਗਾ ਮਰਸੀਡੀ ਵਾਲਿਆਂ ਦੇ। ਇਹ ਤੁਸੀਂ ਦੇਖ ਸਕਦੇ ਹੋ, ਕਿਉਂਕਿ ਉਹਦੇ ਟਾਇਰ ਪਵਾਉਣੇ ਸੀਗੇ, ਸਾਰੇ ਟਾਇਰ ਹੀ ਪਵਾਉਣੇ ਸੀਗੇ। ਬਸ ਅਪੋਇੰਟਮੈਂਟ ਉਹਦੀ ਬਣਾਉਣੀ ਸੀ ਅਜੇ, ਪਰ ਉਹਦੇ ਕਰਕੇ ਉਹਨਾਂ ਚੱਲ ਮੇਖਾਂ ਲੱਗਣ ਕਰਕੇ ਜਲਦੀ ਕਰਨਾ ਪਏਗਾ ਕੰਮ। ਤੇ ਇੱਦਾਂ ਅੱਗੇ ਤੋਂ ਜੇ ਕਿਸੇ ਬਾਈ ਦੇ ਉਹ ਹੋ ਜੇ ਤਾਂ ਉਹ ਕਿੱਟ ਚਾਹੇ ਮੈਂ ਕਹਿੰਦਾ ਹਰੇਕ ਬਾਈ ਲੈ ਕੇ ਆਪਦੇ ਕੋਲ ਹੀ ਰੱਖੇ। ਐਮਰਜੈਂਸੀ ਜਿੱਦਾਂ ਉਹ ਕੰਮ ਦੇ ਜਾਂਦੀ ਹੈ। ਤੇ ਉਹ ਪੰਪ ਛੋਟਾ ਏਅਰ ਭਰਨ ਵਾਲਾ, ਜਿਹਦੇ ਸਟੱਕ ਨਹੀਂ ਹੁੰਦੇ, ਜਾਨੀ ਕਿ ਆਪਾਂ ਨਾ ਵੇਲੇ ਕੁ ਵੇਲੇ ਥੋੜ੍ਹਾ ਬਹੁਤ ਉਰਾਂ ਪਰਾਂ ਕਿਤੇ ਗੱਡੀ ਮੂਵ ਕਰਨ ਜੋਗੇ ਉਹਦੇ ਨਾਲ ਹੋ ਜਾਂਦੀ ਆ। ਤੇ ਉਦੋਂ ਬਾਅਦ ਜਦੋਂ ਮੈਂ ਲਾਤਾ ਸੀਗਾ ਪੈਂਚਰ ਜਿਹਾ ਲਾਤਾ ਸੀ ਉਹ ਤੇ ਮੈਂ ਘੰਟਾ ਡਰਾਈਵ ਕਰਕੇ ਇੱਥੇ ਆ ਗਿਆ। ਤੇ ਹਵਾ ਜਮਾਂ ਵੀ ਨਹੀਂ ਨਿਕਲੀ ਉਹਦੇ ਨਾਲ। 1 ਘੰਟਾ ਮੈਂ, ਕਿਉਂਕਿ ਆਪਣਾ ਧਿਆਨ ਤੁਹਾਨੂੰ ਪਤਾ ਉਦੋਂ ਫਿਰ ਉਹਦੀ ਹੁੰਦਾ ਗਾ ਟਾਇਰਾਂ 'ਤੇ ਵੀ, ਆਪਣਾ ਟਾਇਰ 'ਚੋਂ ਹਵਾ ਘੱਟ ਦਿੱਤਾ ਨਹੀਂ, ਉਹਦੇ ਉੱਤੇ ਸ਼ੋਅ ਕਰਦਾ ਪਿਆ ਸੀਗਾ ਸਕਰੀਨ 'ਤੇ। ਤੇ ਹਵਾ ਜਮਾਂ ਵੀ ਨਹੀਂ ਨਿਕਲੀ ਵੀਰੇ ਉਹ 'ਚੋਂ। ਇੱਦਾਂ ਹਰੇਕ ਵੀਰ ਨੂੰ ਮੈਂ ਕਹਿੰਦਾ ਉਹ ਕਿੱਟ ਆਪਣੇ ਕੋਲ ਰੱਖਣੀ ਚਾਹੀਦੀ ਆ ਐਮਰਜੈਂਸੀ ਵਾਸਤੇ, ਕਦੇ ਵੀ ਉਹ ਹੋ ਸਕਦਾ ਇੱਦਾਂ ਦਾ ਹੈਪਨ, ਤਾਂ ਕਿ ਉਹ ਮੌਕੇ 'ਤੇ ਕੰਮ ਦੇ ਜੂਗੀ ਉਹ ਚੀਜ਼। ਖੱਜਲ ਖੁਆਰ ਜ਼ਿਆਦਾ ਹੋਣ ਨਾਲੋਂ। ਨਹੀਂ ਤਾਂ ਤੁਹਾਨੂੰ ਪਤਾ ਬਿਜਲੀ ਕਬੀਲੇ ਦਾ ਤੁਹਾਨੂੰ ਪਤਾ ਹੁਣ ਟੋਹ ਟਰੱਕ ਵਾਲੇ ਵੀ ਨਹੀਂ ਆਉਂਦੇ, ਜੇ ਆਉਂਦੇ ਆ ਕਿੰਨੇ ਘੰਟੇ ਉਹ ਆਉਂਦੇ ਨਹੀਂ ਹੈਗੇ ਕਈ ਵਾਰੀ ਹੈ ਨਾ। ਫਿਰ ਔਖਾ ਹੋ ਜਾਂਦਾ ਕੰਮ, ਜਾਂ ਕੋਈ
ਐਮਰਜੈਂਸੀ ਘਰੇ ਵੀ ਨਾ ਹੋਵੇ ਉਦੋਂ, ਹੈ ਨਾ, ਰਾਈਟ ਵਾਲਾ। ਓਕੇ ਜੀ, ਇੰਨੀ ਕੁ ਜਾਣਕਾਰੀ ਦੇਣੀ ਸੀ ਬਈ। ਇਹ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਥੈਂਕ ਯੂ ਜੀ।